ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਅਗੇਨ ਹਾਜ਼ਰ ਆ ਜੀ ਤੁਹਾਡੇ ਨਾਲ ਇੱਕ ਨਵੀਂ ਕੈਨੇਡਾ ਦੀ ਸਕਸੈਸ ਸਟੋਰੀ ਲੈ ਕੇ। ਇਹ ਹੈ ਜੀ ਕੈਨੇਡਾ ਸਪਾਊਸ ਵੀਜ਼ਾ ਸਕਸੈਸ ਸਟੋਰੀ। ਅੱਜ ਮੇਰੇ ਨਾਲ ਨੇ ਸੁਮਿਤ ਅਤੇ ਰਜਤ। ਸੋ ਇਹਨਾਂ ਦਾ ਸਪਾਊਸ ਵੀਜ਼ਾ ਗ੍ਰਾਂਟ ਹੋਇਆ ਜੀ। ਕੰਗਰੈਚੁਲੇਸ਼ਨ ਜੀ, ਕੰਗਰੈਚੁਲੇਸ਼ਨ ਜੀ। ਸੋ ਪ੍ਰੋਫਾਈਲ ਥੋੜ੍ਹੀ ਜਿਹੀ ਡਿਫੀਕਲਟ ਸੀ, ਬਟ ਇਹਨਾਂ ਕੋਲੋਂ ਅਸੀਂ ਅੱਜ ਜਾਣਾਂਗੇ ਜੀ। ਸਭ ਤੋਂ ਪਹਿਲੇ ਇਹ ਹੈ ਕਿ ਤੁਹਾਨੂੰ ਓਮ ਗਲੋਬਲ ਦੇ ਬਾਰੇ ਕਿੱਦਾਂ ਪਤਾ ਲੱਗਾ? ਔਰ ਇਹ ਮੈਨੂੰ ਹੋਮ ਗਲੋਬਲ ਬਾਰੇ ਪਤਾ ਲੱਗਿਆ ਮੇਰੇ ਇੱਕ ਫਰੈਂਡ ਰਾਹੀਂ। ਉਹਨਾਂ ਨੇ ਸੁਜੈਸਟ ਕੀਤਾ ਕਿ ਸਪਾਊਸ ਕੇਸ ਦੇ ਵਿੱਚ ਸਪੈਸ਼ਲਿਸਟ ਇਹੀ ਨੇ, ਠੀਕ ਹੈ, ਤੁਸੀਂ ਇਹਨਾਂ ਕੋਲ ਵਿਜ਼ਿਟ। ਸਪਾਊਸ ਕੇਸ ਵਾਸਤੇ ਕਿਸੇ ਅਦਰ ਏਜੰਟਸ ਕੋਲ ਵੀ ਤੁਸੀਂ ਗਏ ਸੀ? ਨਹੀਂ, ਮੈਂ ਸਿੱਧਾ ਬੈਠੀ ਹਾਂ। ਓਕੇ ਡਨ। ਸੋ 12th ਕਰ ਚੁੱਕੇ ਜੀ, 2021 ਪਾਸ ਆਊਟ। ਉਸ ਤੋਂ ਬਾਅਦ ਪੜ੍ਹਾਈ ਦੇ ਵਿੱਚ ਗੈਪ, ਅਤੇ ਇੰਪੋਰਟੈਂਟ ਚੀਜ਼ ਜਿਹੜੀ ਇਹਦੇ ਵਿੱਚ ਸੀਗੀ, ਵੀਜ਼ਾ ਜਦੋਂ ਗ੍ਰਾਂਟ ਇਹਨਾਂ ਦਾ ਹੋਇਆ, ਵੈਡਿੰਗ ਨੂੰ ਸਿਰਫ ਅਤੇ ਸਿਰਫ 3 ਮਹੀਨੇ ਹੋਏ ਸੀਗੇ। ਸੋ ਉਹ ਜਰਨੀ, ਡਰ ਸੀਗਾ ਕਿ ਸਪਾਊਸ ਕੇਸ ਹੁੰਦੇ ਕਿ ਨਹੀਂ ਹੁੰਦੇ? ਸਰ ਡਰ ਵੀ ਸੀਗਾ, ਨਾਲੇ ਇੱਕ ਰਿਊਮਰ ਵੀ ਆ ਰਹੇ ਸੀਗੇ ਕਿ ਕਈ ਵਾਰੀ ਕਿਸੇ ਇੱਕ ਬੰਦੇ ਦਾ ਜਿਹੜਾ ਵੀਜ਼ਾ ਨਹੀਂ ਗ੍ਰਾਂਟ ਹੁੰਦਾ। ਸੋ ਉਸ ਚੀਜ਼ ਦਾ ਡਰ ਸੀਗਾ, ਲੇਕਿਨ ਇੱਥੇ AUM ਗਲੋਬਲ ਆ ਕੇ ਉਹ ਸਾਰਾ ਡਰ ਨਿਕਲਿਆ, ਅਤੇ ਇਹਨਾਂ ਨੇ ਭਰੋਸਾ ਵੀ ਦਵਾਇਆ ਕਿ ਤੁਹਾਡਾ ਵੀਜ਼ਾ ਜ਼ਰੂਰ ਆਏਗਾ। ਸੋ ਲੱਗੇ ਵੀ ਜਦੋਂ ਜੀ ਦਿਖਾਉਂਗੇ ਖੜਾ ਜ਼ਰੂਰ। ਸੋ ਇਹ ਹੈ ਜੀ ਕੈਨੇਡਾ ਸਕਸੈਸ ਸਟੋਰੀ, ਅਤੇ ਇੱਕ ਰਜਤ ਔਰ ਸੁਮਿਤ ਦੀ ਸਕਸੈਸ ਸਟੋਰੀ ਸੀਗੀ। ਸੋ ਜੋ ਕਿ ਸਟੂਡੈਂਟ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਾਡੇ 'ਤੇ ਟਰੱਸਟ ਦਿਖਾਉਂਦੇ ਆ ਅਤੇ ਇਹਨਾਂ ਦੇ ਵੀਜ਼ਾਸ ਗ੍ਰਾਂਟ ਹੁੰਦੇ ਆ। ਸੋ ਜੇਕਰ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ, ਇੱਕ ਦਿਨ 'ਚ ਆਪਦੀ ਪ੍ਰੋਟੈਸਟੇਸ਼ਨ ਲੈਟਰ ਨੂੰ ਅਪਰੂਵ ਕਰਾ ਕੇ ਕੈਨੇਡਾ ਦਾ ਵੀਜ਼ਾ ਹਾਸਲ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਵੀ ਰਾਬਤਾ ਕਰ ਸਕਦੇ ਹੋ ਓਮ ਗਲੋਬਲ ਦੀ ਮਹਾਂ ਟੀਮ ਜਾਂ ਕਾਲ ਕਰ ਸਕਦੇ ਹੋ 9168 9168। ਧੰਨਵਾਦ।